हेलो, अस्सलाम वालेकुम रहमतुल्लाह जी। दोस्तों अहबाब, कैसे हैं सब? उम्मीद करता हूँ सब खैरियत से होंगे। आज हम हैं बहरीन इंटरनेशनल एयरपोर्ट पे। बहरीन इंटरनेशनल एयरपोर्ट पे क्यों आए, कैसे आए, किस मकसद के लिए आए, ये बताएंगे हम आपको। और ये बताने के लिए हम ज़बान इस्तेमाल करेंगे अब पंजाबी, क्योंकि पंजाबी में बात करने का मज़ा ही अपना आता है। पंजाबी अच्छा है। अज असी आए हैं मजाहद भाई नूं एयरपोर्ट छड़न, पाकिस्तान जा रहे हैं। इस दे नाल इन्हां नाल गलबात करते हैं, इन्हां नाल थोड़ियां गल्लां सांझियां करते हैं कि इन्हां नूं की फील हो रहा वा। पाकिस्तान चले आ, इन्हां दी बोर्डिंग वगैरह असी अलहमदुलिल्ला क्लीयर करवा दित्ती आ। ते हुण इस दे नाल गलबात थोड़ी जी करते हैं कि इन्हें की फील किया, कि इनकी खुशी है कि अपनी फैमिली नूं मिल रहा, कि हुण इहदा मोमेंटम हैगा वा। तो इस दे नाल ही मुजाहद नाल गल करते हैं। अस्सलाम वालेकुम। वालेकुम सलाम जी। हाँ जी, मुजाहद हुसैन बलोच साहब, की हाल है? ठीक है भाई, अज ते फड़े ही नहीं जा रहे माशाल्लाह। अज ते जा रहे माशाल्लाह, फिर है पाकिस्तान। किन्ने देर बाद जा रहे हो पाकिस्तान? जा रहे हैं जी, कोई 18 महीने बाद। 18 महीने बाद जा रहे हैं माशाल्लाह पाकिस्तान। ते खुशी का इजहार जिहड़ा वा तुसीं इहदे चेहरे तों मुस्कुरा दे हुंदे देख ही सकदे हो। बस एक्साइटमेंट हुंदी आ, फीलिंग होंगी है अपनी फैमिली दे विच जा रहे हैं वा। अपने माँ बाप नाल मिलेगा, अपने भैन भाइयों नाल मिलेगा, अपने बच्चों नाल मिलेगा, अपनी वाइफ दे नाल मिलेगा। इस दे नाल खुशी तो होंगी है, उनका इजहार होने की समाइल तो इनकी मुस्कुराहट तो असी लै सकते हैं कि कितना एक्साइटेड है। अच्छा मुजाहद भाई, हुण पाकिस्तान जा रहे हैं तो जोरों शोर जिहड़ा इलैक्शन का जिहड़ा ना शोर पूरा मचया होया, तो तुसीं हुण की कहिंदे हो? किंतु वोट जाके किनू देना वा? असीं तां जनाब देना मियां नवाज शरीफ नूं वोट। ओ ना यार, मियां नवाज शरीफ नूं बिल्कुल वोट ना दियो। पक्का असीं जनाब 80 दिनार दी टिकट ली आ, उहदे वास्ते स्पेशल चले आ भाई। यार 50-60 हज़ार, 60-70 हज़ार दी तुसीं टिकट ली आ? साइड दी ली आ, मैं कह वापसी दी फेर आके लवांगे। 50-60 हज़ार रुपया जाया ना कर दे, मियां साहब नूं वोट पा के। इंशाल्लाह मियां साहब नूं वज़ीर आज़म बना के ही वापस आना। ना कर, वज़ीर आज़म नहीं, उहनूं हुण चौथी वारी दे ना ख्वाब देखो। बनेगा जी जनाब, बनेगा। नहीं असीं कहने आ तेरे पैसे जाया ना होण। नहीं होंदे पैसे, नहीं नहीं तेरे पैसे जाया हो जाणे। मैं तैनूं दस दित्ता तेरे पैसे जाया हो जाणे। ਜਾਇਆ ਨਹੀਂ ਹੁੰਦੇ ਜਨਾਬ, ਤੇ ਇਨਸ਼ਾਅੱਲਾ ਆਪਾਂ ਵੋਟ ਪੱਕਾ ਵੋਟ ਮੀਆਂ ਨਵਾਜ਼ ਸ਼ਰੀਫ ਨੇ ਕੀਤਾ। ਕੀ ਆ ਮੁਲਕ ਲਈ ਕੀ ਕੀਤਾ? 4 ਸਾਲ ਫੇਰ ਦੇਖ ਲੈ, ਦਵਾਈ ਲੈਣ ਗਿਆ ਹੀ ਵਾਪਸ ਨਹੀਂ ਆਇਆ। ਨਹੀਂ ਦਵਾਈ, ਅੱਲਾ ਮਾਫ ਕਰੇ, ਦਵਾਈ ਵਿਚਾਰਾ ਬਿਮਾਰ ਸੀ, ਉਹਦੇ ਕਲਚ ਪਲੇਟਾਂ ਫੇਰ ਕੱਟ ਗਏ ਸੀ। ਉਹ ਬਿਮਾਰ ਸੀ ਇਸ ਵਜ੍ਹਾ ਤੋਂ। ਨਹੀਂ ਨਹੀਂ, ਸ਼ੁਕਰ ਹੈ ਬਲੋਜ ਸਾਹਿਬ, ਉਹਦੀਆਂ ਕਲਚ ਪਲੇਟਾਂ ਫੇਰ ਕੱਟ ਜਾ ਰਹੀਆਂ। ਨਹੀਂ ਨਹੀਂ, ਇਸ ਟਾਈਮ ਉਹ ਬਿਲਕੁਲ ਠੀਕ ਹੈ। ਠੀਕ ਤੇ ਹੋਣਾ ਹੀ ਆ ਜਦੋਂ ਕੰਪਨੀ ਨੇ ਉਹਨੂੰ ਠੀਕ ਰੱਖਿਆ ਹੋਇਆ ਵਾ। ਨਹੀਂ ਨਹੀਂ, ਉਹ ਤੇ ਨਸਲ ਨਜ਼ਰ ਕਰਦਾ ਵਾ। ਨਹੀਂ ਨਹੀਂ, ਬੰਦਾ 16 ਨੇ ਠੀਕ ਹੈ, ਇਹਨੇ ਆਈਟਮ ਬੰਬ ਬਣਾਇਆ, ਹੋਰ ਤੁਹਾਨੂੰ ਕੀ ਚਾਹੀਦਾ? ਆਈਟਮ ਬੰਬ ਕਿਹੜਾ ਇਹਨੇ ਬਣਾਇਆ? ਉਹ ਤੇ ਵਿਚਾਰ ਬਣਾਇਆ, ਮੋਟਰਵੇ ਕਿਹਨੇ ਬਣਾਈ? ਮੋਟਰਵੇ ਬਣਾਈ ਆ, ਚੱਲ ਦੱਸ ਦੇ। ਮੋਟਰਵੇ ਤੇ ਮੋਟਰਵੇ ਬੰਦ ਸਰਕਾਰ ਦੇ ਖਜ਼ਾਨੇ 'ਚ, ਸਾਡੀ ਆਵਾਮ ਦੇ ਟੈਕਸ ਪੇਅਰ ਦੇ ਨਾਲ। ਹੋਰ ਹੀ ਤੇ ਵਜ਼ੀਰ ਆਜ਼ਮ ਬਣਿਆ, ਕੋਈ ਹੋਰ ਬਣਾ ਦੇ? ਸਾਰੇ ਸਾਰਿਆਂ ਨੇ ਕੰਮ ਕੀਤਾ, ਆਪਣਾ ਆਪਣੇ ਹਿੱਸੇ ਦਾ ਸਾਰਿਆਂ ਨੇ ਦੀਆ ਜਲਾਇਆ। ਇਮਰਾਨ ਖਾਨ ਦਾ ਦੱਸੋ, ਉਹਨੇ ਕੀ ਕੀਤਾ? ਇਮਰਾਨ ਖਾਨ ਨੇ ਸਭ ਤੋਂ ਪਹਿਲੇ ਜਿਹੜਾ ਸਾਡੀ ਸਾਰੀ ਜ਼ਿੰਦਗੀ ਦਾ ਜਿਹੜਾ ਉਹਦਾ ਆਸਾਨ ਇਹ ਆ ਕਿ ਉਹਨੇ 10 ਲੱਖ ਰੁਪਏ ਦਾ ਜਿਹੜਾ ਵਾ ਉਹਨੇ ਜਿਹੜਾ ਵਾ ਟ੍ਰੀਟਮੈਂਟ ਦਾ ਜਿਹੜਾ ਨਾ ਕਾਰਡ ਦਿੱਤਾ ਵਾ, ਸਿਹਤ ਕਾਰਡ ਜਿਹਨੂੰ ਕਹਿੰਦੇ ਆ, ਨਹੀਂ ਇਸ਼ੂ ਕਰਾਇਆ ਸੀ, ਇਸ਼ੂ ਕਰਾਇਆ ਇਹਦੇ ਨਾਲੇ ਮੀਆਂ ਨਵਾਜ਼ ਖਬਰਾਂ ਦੇ ਵੇਖੋ 16-17-2007 ਦੀ। ਆਹੋ ਮੀਆਂ ਨਵਾਜ਼ ਸ਼ਰੀਫ ਦੇ ਕੰਮ ਹੈਗੇ ਜਨਾਬ, ਮੀਆਂ ਮੂਆਂ ਕੋਈ ਨਹੀਂ ਆ, ਇਹ ਇਮਰਾਨ ਖਾਨ ਸਾਹਿਬ ਦੇ ਹੀ ਕੰਮ। ਇਮਰਾਨ ਖਾਨ ਤੇ ਬਸ ਸ਼ੈਲਟਰ ਹੋਮ ਤੁਹਾਡੇ 50 ਲੱਖ ਘਰ ਹੀ ਬਣ ਗਏ ਤੇ 50 ਲੱਖ ਨੌਕਰੀਆਂ ਹੀ ਮਿਲ ਗਈਆਂ। 50 ਲੱਖ ਬਣ ਜਾਣੇ ਸੀ ਉਹਨੂੰ, ਇੱਕ ਘਰ ਹੀ ਨਹੀਂ ਬਣਿਆ ਉਹਨੂੰ, ਕਰਨ ਤੇ ਦਿੱਤਾ ਹੀ ਨਹੀਂ ਤੁਸੀਂ, ਕੰਮ ਹੀ ਨਹੀਂ ਕਰਨ ਦਿੱਤਾ, ਤੁਸੀਂ ਨਹੀਂ ਕਰਨ ਦਿੱਤਾ ਜਨਾਬ। ਮੀਆਂ ਸਾਹਿਬ ਇਨਸ਼ਾਅੱਲਾ ਵਜ਼ੀਰ ਆਜ਼ਮ ਪੱਕਾ ਹੈ, ਬੰਦਾ ਠੀਕ ਆ। ਕਦੀ ਉਹਨੇ ਵੱਧ ਘੱਟ ਮੂੰਹ 'ਚ ਗੱਲ ਉਹਦੀ ਸੁਣੀ ਹੈ? ਕਦੀ ਸੁਣੀ ਹੈ? ਕਿਉਂ ਨਹੀਂ ਸੁਣੀ? ਕਿਸੇ ਦੇ ਬਾਰੇ ਹੀ ਉਹਨੇ ਬੁਰਾ ਭਲਾ ਕਿਹਾ? ਉਹਨੇ ਕੀ ਨਹੀਂ ਕਿਹਾ? ਉਹਨੇ ਨਵਾਜ਼ ਸ਼ਰੀਫ ਦੀਆਂ ਨੰਗੀਆਂ ਤਸਵੀਰਾਂ ਕਿੰਨੇ ਭੇਜੀਆਂ ਸੀ ਹੈਲੀਕਾਪਟਰ ਤੋਂ? ਇਮਰਾਨ ਖਾਨ ਕਿੰਨੀਆਂ ਬੌਂਗੀਆਂ ਮਾਰਦਾ? ਨਹੀਂ ਨਹੀਂ ਨਹੀਂ, ਉਹਨੇ ਕੀ ਕਹਿੰਦੇ ਆ ਜਿਹੜੀਆਂ ਨਵਾਜ਼ ਆਪਣਾ ਜਿਹੜੀਆਂ ਬੇਨਜ਼ੀਰ ਦੀਆਂ ਹੈਲੀਕਾਪਟਰ ਤੋਂ ਨੰਗੀਆਂ ਤਸਵੀਰਾਂ ਭੇਜੀਆਂ, ਉਹ ਕਿੰਨੇ ਭੇਜੀਆਂ ਸੀ? ਗੱਲਾਂ ਹੈਗੀਆਂ ਤਾਂ ਉਹਦਾ ਹੈ ਟੈਕਸੀ, ਪੀਲੀ ਟੈਕਸੀ ਕਿੰਨੇ ਗਿਆ ਸੀ? ਇਮਰਾਨ ਖਾਨ ਨੇ ਗਿਆ ਸੀ? ਨਹੀਂ ਨਹੀਂ, ਉਹ ਪੁਰਾਣੇ ਵਕਤਾਂ ਦੀ। ਯੈਲੋ ਕੈਬ ਕਿੰਨੇ ਗਿਆ ਸੀ? ਉਹ ਆਪਣਾ ਇਮਰਾਨ ਖਾਨ ਨੇ ਗਿਆ ਸੀ? ਸਿਆਸਤ ਸਿਆਸਤ ਤੇ ਚੁੰਦਾ ਰਹਿੰਦਾ, ਇਹ ਸਾਰਾ ਕੁਝ ਬੰਦਾ ਸਿੱਖ ਹੀ ਜਾਂਦਾ, ਇਹ ਸਾਰਾ ਕੁਝ ਨਵਾਜ਼ ਸ਼ਰੀਫ ਨੇ ਕੀਤਾ ਹੋ ਗਿਆ ਜਨਾਬ।
ਇਹ ਤੁਸੀਂ ਮੰਨ ਲਓ ਮੈਂ ਤੁਹਾਨੂੰ ਦੱਸ ਦਿੱਤਾ ਤੁਹਾਡਾ ਜਿਹੜਾ 60-70 ਹਜ਼ਾਰ ਰੁਪਇਆ ਜ਼ਾਇਆ ਹੋ ਜਾਣਾ। ਨਹੀਂ ਨਹੀਂ ਜ਼ਾਇਆ ਨਹੀਂ ਹੁੰਦਾ ਇਨਸ਼ਾਅੱਲਾ। ਦੇਖ ਲਓ ਮੈਨੂੰ 100+% ਯਕੀਨ ਹੈ ਵਾ ਕਿ ਤੁਹਾਡਾ ਜ਼ਾਇਆ ਹੋ ਜਾਣਾ ਵਾ। ਨਹੀਂ ਜ਼ਾਇਆ ਨਹੀਂ, ਕਿਉਂਕਿ ਜਿਹੜਾ ਸਾਡਾ ਵਾ ਵੋਟ ਉਹ ਇਮਰਾਨ ਖਾਨ ਦਾ ਹੀ ਆ। ਨਹੀਂ ਆਪਣਾ ਪੱਕਾ ਮੀਆਂ ਨਵਾਜ਼ ਸ਼ਰੀਫ ਦਾ ਵੋਟ ਹੈ। ਹਲਫਨ ਕਹਿ ਰਹੇ ਹਾਂ ਇਨਸ਼ਾਅੱਲਾ ਮੀਆਂ ਨਵਾਜ਼ ਸ਼ਰੀਫ ਨੂੰ ਵੋਟ ਦੇਣਾ ਦੋਵੇਂ ਵੋਟ। ਜੇ ਤੈਨੂੰ ਮੋਟਰਸਾਈਕਲ ਦਾ ਲਾਲਾ ਹੀ ਦਿੱਤਾ ਤੂੰ ਪੀਟੀਆਈ ਨੂੰ ਵੋਟ ਨਾ ਦੇ। ਮੈਂ ਕਹਿਣਾ ਤੂੰ ਮੈਨੂੰ ਕੀ ਮੋਟਰਸਾਈਕਲ ਕੀ ਲੈਂਡ ਕਰੂਜ਼ਰ ਕਢਾ ਦੇਵੇ ਫਿਰ ਵੀ ਨਾ ਦੇਈਏ। ਦੇਖ ਲੈ। ਨਹੀਂ ਨਹੀਂ ਜਨਾਬ। ਅੱਛਾ ਨਹੀਂ, ਚਲੋ ਦੇਖ ਲੈਂਦੇ ਹਾਂ। ਸਾਦਾ ਇਮਾਨ ਆਪਣਾ ਪੱਕਾ ਹੈ। ਅੱਛਾ ਹਾਂਜੀ, ਅੱਛਾ ਵੋਟ ਜਿਹੜਾ ਵਾ ਮੀਆਂ ਸਾਹਿਬ ਦਾ ਹੈ। ਨਵਾਜ਼ ਸ਼ਰੀਫ ਨਾ ਜੀ, ਮੈਂ ਤੈਨੂੰ ਫੇਰ ਕਿੰਨਾ ਵਾ ਤੇਰਾ ਵੋਟ ਲਾਇਆ ਹੋ ਜਾਣਾ ਵਾ ਤੇ ਨਾ ਉਹਨੂੰ ਦੇ। ਨਹੀਂ ਜਨਾਬ। ਅੱਛਾ ਯਾਰ, ਚਲੋ ਹੰਸਦੇ ਮੁਸਕਰਾਉਂਦੇ ਰਹੋ। ਠੀਕ ਹੈ ਭਾਈ, ਜਾ ਪਾਕਿਸਤਾਨ ਨੂੰ ਹੁਣ ਜਾ ਰਿਹਾ ਵਾ, ਖੁਸ਼ੀ ਖੁਸ਼ੀ ਜਾ। ਠੀਕ ਹੈ, ਅੱਲਾ ਕਰੇ ਤੇਰੇ ਜਿਹੜਾ 50-60-70 ਹਜ਼ਾਰ ਰੁਪਇਆ ਤੂੰ ਲਾਇਆ ਵਾ ਤੈਨੂੰ ਖੈਰ ਦੀ ਖਬਰ ਮਿਲੇਗੀ। 8 ਤਰੀਕ ਨੂੰ ਮੈਂ ਫੋਨ ਕਰਾਂਗਾ ਵਟਸਐਪ। 8 ਫਰਵਰੀ ਨੂੰ ਅਗਰ ਇਲੈਕਸ਼ਨ ਹੋਏ ਤੇ ਦੇਖਦੇ ਆ ਕੀ ਰਿਜ਼ਲਟ ਨਿਕਲਦਾ ਵਾ। ਜਿੱਤੇਗਾ ਅੱਲਾ ਕਰੇ ਕਿ ਨਾ ਹੀ ਜਿੱਤੇ, ਸਾਡੀ ਤਾਂ ਦੁਆ ਵਾ। ਨਹੀਂ ਨਹੀਂ, ਸਾਡੀ ਵੀਡੀਓ ਚੜਾ ਦੇ ਨੈਟ ਤੇ ਤੇ ਫਿਰ ਮੈਨੂੰ। ਅੱਜ ਮੈਂ ਆਪਣੇ ਇਸ ਚੈਨਲ ਮੀਆਂ ਹਮਜ਼ਾ ਆਫੀਸ਼ੀਅਲ YouTube ਚੈਨਲ ਦੇ ਉੱਤੇ ਮੈਂ ਇਹ ਵੀਡੀਓ ਨੂੰ ਅਪਲੋਡ ਕਰ ਦੇਣਾ ਵਾ। ਅਗਰ ਕੰਪਨੀ ਨੇ ਸਾਥ ਗੰਜੇ ਦਾ ਨਾਂ ਦਿੱਤਾ ਤੇ ਗੰਜਾ ਅੱਜ ਮੇਰੇ ਕੋਲ ਲਿਖ ਲਓ, ਲਿਖਵਾ ਲਓ। 8 ਫਰਵਰੀ ਦਾ ਜਿਹੜਾ ਇਲੈਕਸ਼ਨ ਹੋਣਾ ਵਾ ਉਹਦੇ ਵਿੱਚ ਗੰਜਾ ਹਾਰਿਆ ਹੋਇਆ। ਨਹੀਂ ਮੀਆਂ ਸਾਹਿਬ ਇਨਸ਼ਾਅੱਲਾ ਇਲੈਕਸ਼ਨ ਜਿੱਤੇਗਾ। ਜੇ ਕੰਪਨੀ ਨੇ ਅਗਰ ਸਾਥ ਉਹਨਾਂ ਤਰਬੀਅਤ ਹੀ ਇਦਾਂ ਦੀ ਕਰ ਦਿੱਤੀ ਹੈ ਵਰਕਰਾਂ ਨੂੰ ਤੁਹਾਡੇ ਇਮਰਾਨ ਖਾਨ ਨੇ, ਮੀਆਂ ਨਵਾਜ਼ ਸ਼ਰੀਫ ਆਪਣੇ ਵਰਕਰਾਂ ਨੂੰ ਅੱਛੇ ਤਰੀਕੇ ਨਾਲ, ਇਹ ਨਹੀਂ ਕਹਿੰਦੇ ਕਿਸੇ ਨੂੰ ਬੁਰਾ ਭਲਾ। ਅੱਛਾ, ਅਸੀਂ ਕਿਹੜੂ ਕਿੰਨੇ ਬੁਰਾ ਭਲਾ ਕਿਸੇ ਨੂੰ, ਅਸੀਂ ਕਿਹਨੂੰ ਕਿੰਨੇ ਆ, ਅਸੀਂ ਕਿਸੇ ਨੂੰ ਵੀ ਨਹੀਂ ਕਹਿੰਦੇ ਭਾਈ ਜਾਨ। ਉਹ ਬੰਦਾ 16 ਨੇ, ਠੀਕ ਹੈ ਮੀਆਂ ਨਵਾਜ਼ ਸ਼ਰੀਫ। ਸਰ ਅਸੀਂ ਕਿਦੋਂ ਕਹਿੰਦੇ ਹਾਂ, ਅਸੀਂ ਕਰਪਟ ਹੀ ਆ ਨਾ। ਕਰਪਟ ਨਹੀਂ ਹੈ, ਐਵਨ ਫੀਲਡ ਦੇ ਵਿੱਚ ਕਿੰਨੀਆਂ ਪ੍ਰਾਪਰਟੀਆਂ ਵਾ। ਪ੍ਰਾਪਰਟੀਆਂ ਦਾ ਪਿਓ ਅਮੀਰ ਤਰੀਨ ਜੀ ਉਹ ਕਰਾ ਗਰੀਬ ਸੀ, ਇਹਨੇ ਡਿਕਲੇਅਰ ਹੀ ਨਹੀਂ ਕੀਤਾ, ਕਹਿੰਦਾ ਸਾਡੇ ਸਾਸੇ ਹੀ ਨਹੀਂ ਹੈਗੇ। ਬਾਬਾ ਬਰਤਖਾਨੀ ਦਾਨੀ ਨਵਾਬ ਸੀ ਉਹਦੇ। ਨਹੀਂ, ਭੁੱਟੋ ਦਾ ਦੌਰ ਦਾ ਚੌਧਰੀ ਇਹਨੂੰ ਪੁੱਛਿਆ ਵਾ, ਇਹਨੂੰ ਗੰਜੇ ਆਪਣੇ ਨੂੰ ਪੁੱਛਿਆ, ਉਹਨੇ ਕਿਹਾ ਕਿ ਸਾਡਾ ਹੈ ਹੀ ਨਹੀਂ ਆ, ਸਾਡੀ ਪ੍ਰਾਪਰਟੀ ਨਹੀਂ ਹੈਗੀ ਲੰਡਨ ਦੇ ਵਿੱਚ, ਐਵਨਫੀਲਡ ਦੇ ਵਿੱਚ ਸਾਡਾ ਘਰ ਹੀ ਨਹੀਂ ਹੈਗਾ। ਮੁੰਡਿਆਂ ਦੀ ਉਹਦੀ ਕਿੱਥੇ ਸੀ ਤੇ ਮੁੰਡੇ ਕਿ ਮੁੰਡੇ ਦੇ ਨਾਂ ਮੁੰਡੇ ਉਹਦੇ ਕਿਹੜੇ ਉਹਦੇ ਜਵਾਬਦਾਰ, ਉਹ ਦੋਤੇ ਪੋਤਿਆਂ ਵਾਲਾ ਹੋ ਗਿਆ। ਦੋਤਿਆਂ ਪੋਤਿਆਂ ਵਾਲਾ ਹੋ ਗਿਆ ਵਾ, ਉਹਨਾਂ ਦੇ ਪਾਕਿਸਤਾਨੀ ਪਾਸਪੋਰਟ ਉਹਨਾਂ ਦੇ ਕੋਲ ਸੀ, ਹੁਣ ਉਹਨਾਂ ਨੇ ਆਪਣਾ ਕੀ ਕਹਿੰਦੇ ਆ ਬ੍ਰਿਟਿਸ਼ ਲੈ ਲਏ, ਉਹਨਾਂ ਨੇ ਯੂਰਪਨ ਲੈ ਲਏ ਆ, ਤੇ ਕੀ ਕਹਿੰਦੇ ਹੁਣ ਉਹਨਾਂ ਦੇ ਅਗਰ ਉਹਨਾਂ ਦਾ ਪਾਕਿਸਤਾਨ ਦਾ ਜਿਹੜਾ ਵਾ ਲਾਅ ਜਿਹੜਾ ਇੰਪਲੀਮੈਂਟ ਨਹੀਂ ਹੁੰਦਾ ਤੇ ਪਾਕਿਸਤਾਨ ਦੇ ਜਿਹੜੇ ਆ ਆਪਣਾ ਜਿਹੜੇ ਟੈਕਸ ਅਗਰ ਪੇਅਰ ਉਹ ਨਹੀਂ ਹੈਗੇ, ਜਿਹੜੀ ਉਹਦੀ ਪਾਕਿਸਤਾਨ ਹੈ ਜਾਇਦਾਦਾਂ ਉਹਦਾ ਕਰਦਾ ਹੀ, ਜਾਇਦਾਦਾਂ ਤੇ ਹੈਗੀਆਂ ਵਾ ਤੇ ਉਹ ਕੀ ਕਹਿੰਦੇ ਆ ਵਜ਼ਾਰਤਾਂ ਦੇ ਮਜ਼ੇ ਕਿੱਦਾਂ ਲੈਂਦੇ ਨੇ ਆਪਣੇ ਆਪੇ ਦਾ। ਖੈਰ ਕਰੇ, ਖੈਰ ਦੀ ਖਬਰ ਤੁਹਾਨੂੰ ਮਿਲੇਗੀ 8 ਤਰੀਕ ਨੂੰ। ਚਲੋ ਜੀ ਦੇਖ ਲੈਂਦੇ ਆ ਇਨਸ਼ਾਅੱਲਾ 8 ਨੂੰ ਕੀ ਹੁੰਦਾ ਵਾ, ਸਾਹਮਣੇ ਆ ਜਾਣਾ ਵਾ। ਮੀਆਂ ਨਵਾਜ਼ ਸ਼ਰੀਫ ਠੀਕ ਆ, ਮੈਂ ਹੀ ਸਾਡੇ ਹੱਥ ਲਈ ਕੋਈ ਕੁਛ ਵੀ ਨਹੀਂ ਹੈ। ਹਾਂਜੀ, ਸਾਡੇ ਲਈ ਉਹ ਚੋਰ ਹੀ ਆ ਇੱਕ। ਨਹੀਂ ਨਹੀਂ, ਚੋਰ ਨਹੀਂ ਕੀ ਹੈ, ਚੋਰ ਆ ਬੰਦਾ, ਬਿਲਕੁਲ ਇਮਾਨਦਾਰ ਆ। ਅੱਛਾ, ਬੰਦਾ ਅੱਛਾ ਇਨਸਾਨ ਆ ਤੇ ਉਹਨੂੰ ਮੈਂ ਦੱਸ ਦਿੱਤਾ ਵਾ 70 ਹਜ਼ਾਰ ਦੀ ਟਿਕਟ ਲੈ ਕੇ ਚੱਲਣਾ, ਤੇਰੇ ਜ਼ਾਇਆ ਹੋ ਜਾਣੀ ਹੈ। ਕੋਈ ਪਰੇਸ਼ਾਨੀ ਨਹੀਂ ਹੈ ਇਨਸ਼ਾਅੱਲਾ। ਚਲੋ ਲੱਗ ਜਾਣਾ ਪਤਾ, ਅਨਸ ਦਾ ਮੁਸਕਰਾਉਂਦਾ ਰਹਿ। ਠੀਕ ਹੈ ਜੀ, ਚਲੋ ਮੁਜਾਹਦ ਭਾਈ, ਬੜਾ ਤਨਜ਼ੋ ਮਜ਼ਾਕ ਕੀਤਾ, ਗੁਫ਼ਤਗੂ ਸ਼ਨੀਦ ਹੋਈ ਤੁਹਾਡੇ ਨਾਲ, ਮਜ਼ਾ ਆਇਆ ਤੁਹਾਡੇ ਨਾਲ, ਜਿਹੜਾ ਤੁਹਾਡੇ ਚਿਹਰੇ 'ਤੇ ਮੁਸਕਰਾਹਟ ਜਿਹੜੀ ਦੇਖੀ ਅਸੀਂ ਯਾਰ, ਸਾਡੀ ਦਿਲੋਂ ਦੁਆ ਵਾ ਕਿ ਅੱਲਾਹ ਤਾਲਾ ਤੈਨੂੰ ਇੱਦਾਂ ਹੀ ਹੰਸਦਾ ਮੁਸਕਰਾਉਂਦਾ ਰੱਖੇ। ਅਤੇ ਅਸੀਂ ਇਸ ਟਾਈਮ ਬਹਿਰੀਨ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਹਾਂ, ਅਤੇ ਭਾਈ ਆਪਣੇ ਨੂੰ ਅਸੀਂ ਡਰੋਪ ਕਰਨ ਆਏ ਸੀ, ਬੋਰਡਿੰਗ ਇਹਦੀ ਕਰਵਾ ਦਿੱਤੀ ਹੈ, ਬਸ ਹੁਣ ਅਸੀਂ ਆਪਣਾ ਜਿਹੜਾ ਵਾ ਫਿਰ ਆਪਣੇ ਜੇਲ੍ਹ ਖਾਨੇ ਦੇ ਵਿੱਚ ਫਿਰ ਚੱਲੇ ਹਾਂ, ਫਿਰ ਅਸੀਂ ਹੁਣ ਇੱਥੇ ਹੀ ਹਾਂ। ਸਾਡਾ ਵੀ ਦਿਲ ਕਰਦਾ ਅਸੀਂ ਵੀ ਇਹਦੇ ਨਾਲ ਹੀ ਬਹਿ ਕੇ ਚਲੇ ਜਾਈਏ, ਪਰ ਕੀ ਕਹਿੰਦੇ ਉਹ ਮਜਬੂਰੀਆਂ ਵਾ, ਦੇਸ਼ ਛੱਡ ਕੇ ਪ੍ਰਦੇਸ਼ ਨੂੰ ਜਿਹੜਾ ਅਸੀਂ ਮੱਲਿਆ ਹੋਇਆ, ਅੱਲਾ ਕਰੇ ਸਾਡਾ ਵਤਨ ਅਜ਼ੀਜ਼ ਮੁਲਕੇ ਪਾਕਿਸਤਾਨ ਜਿਹੜਾ ਵਾ ਇਤਨਾ ਤਰੱਕੀਆਂ ਦੇ ਵਿੱਚ ਗਾਮਜ਼ਨ ਹੋ ਜਾਵੇ ਕਿ ਅਸੀਂ ਜਿਹੜੇ ਆ ਓਵਰਸੀਜ਼ ਜਿਹੜੇ ਪਾਕਿਸਤਾਨੀ ਆ ਸਾਰੇ ਆਪਣੇ ਘਰ ਵਾਪਸ ਚਲੇ ਜਾਈਏ, ਜਾ ਕੇ ਆਪਣੀਆਂ ਫੈਮਲੀਆਂ ਦੇ ਵਿੱਚ ਰਹਿ ਕੇ ਕੰਮ ਕਾਰੋਬਾਰ ਕਰੀਏ, ਆਪਣੇ ਮਾਂ ਬਾਪ ਦੇ ਨਾਲ ਭੈਣ ਭਾਈਆਂ ਦੇ ਨਾਲ ਰਹੀਏ। ਅਤੇ ਇਸ ਦੇ ਨਾਲ ਹੀ ਇਜਾਜ਼ਤ ਦਿਓ, ਦੇਖਦੇ ਰਹੋ ਮੀਆਂ ਹਮਜ਼ਾ ਆਫੀਸ਼ੀਅਲ YouTube ਚੈਨਲ ਅਤੇ ਫੇਸਬੁੱਕ ਪੇਜ। ਅੱਲਾ ਹਾਫਿਜ਼। ਅਸਲਾਮੁ ਅਲੈਕੁਮ ਵਰਹਮਤੁਲਲਾਹ।